हाँ जी भाई, सत श्री अकाल सारे। मैं तुहाडा अपना लखी शेरगिल। अज भाई ये वीडियो बना लग्या तो बहुत ही वधिया मुद्दे ते जिहड़ी कि मैं देखिया गया भी जिहड़े भी लोग अमेरिका आउंदे आ किसी भी तरीके नाल आउंदे आ ते उन्हां नूं एक समस्या बहुत आउंदी आ, एक प्रॉब्लम बहुत आउंदी हैगी। वो आ कि इत्थे जदों आ जांदे आ भी केस किहदे लवे लाइए, अपनी फाइल किहड़े वकील लवे लाइए, किहड़ा वकील वधिया हैगा, किहदे लवे उह जाण, किहनूं पुछणा, क्योंकि इत्थे अज कल बहुत कुछ चलदा पिया हैगा ना सोशल मीडिया ते। हरेक बंदा वीडियो पाई जांदा हैगा, वकील आप सोशल मीडिया ते आई जांदे ने भी छड्ड लवे आओ, सानू दसो जी असीं ऐं कर दांगे, असीं तुहाडे केस दा ऐं कर दांगे, असीं आह चीज़ है ना असीं इदां लड़ांगे। तो जो तुम उन्होंने फोन लाओगे फोन भी चकनगे थोड़ा पहले झट से, कई जिदा इदा भी फोन इदा मिल लेंदे आ, कई फीस रखी हुई है भी हाँ जी जो साढ़े ना गल करनी पहला $250-300 उन्होंने कटा पैंता गा, तो फिर वो अपना नंबर नोट कर लेंगे तो नाम तो घंटे अद्धे घंटे तक अपन कॉल आँगी, वह दसते भी इन चर तक कॉल आऊगी, तो फिर कॉल करते आते फिर आते सवाल जवाब दे देंगे जोड़ा भी उन्हों का होंगे, अगले ने पूछना हों अगले दस देंगे, कोई अड्डो अड्डे चैनल से अपनी एडा लाई जाता आके कहना मेरे लिए आओ केस लाओ भाई इदा करो है ना, तो ज एक दूजे के जिदा आप मांगर लग के लाई जाने भी हाँ यार वह वकील का ना वाला गा वो लवे केस लाइए वह ना वाला गा वे ला दी है ना, रीछो रीछ जी भी बहुत लावे हाँ। पर बई ये गल का ध्यान रखो जेडे वकीलों का ज्यादा अजक चल रहा सोशल मीडिया से ना थे ज बंदे ज्यादा आ रहे भी आओ जी साढ़े लवे केस लाओ असं इदा करा थोड़ा केस ऐ करा, ये माड़ा ध्यान रखियो वो आप नहीं जाते छोटिया तरीकों के, तुम केस उन्होंने लवे लाओगे जिदने डालर फड़ाने उन्होंने डालर फड़ाओगे वो मिलनगे सोनू, जिदने तुम केस लाना उन्होंने लवे छोटे ना गलबात उदने करे 5-10 मिनट जिन्ना भी उन्होंने $1,500-2,500 तुम्हें कह देना ला फड़ा दो भाई तो बाकी भी पेमेंट अजे दे दौ, तो उन्होंने ले लेना उदू बाद केस उन्होंने अपना जोड़ा स्टाफ रख्या उन्होंने कह देना भी हाँ जी यदि ला दो फैल यदा केस ला दो यदा मैरिज वाला ला दो यदा सेलम वाला ला दो या कोई भी होर किसी भी तरह का यदा ला दो भाई केस, बस उदन ही होना जोड़ा मेन दिन हों वकील मिलोंगे उदू बाद ना तो उन्होंने थोड़ा मिलना वाला ना करना फोन ती माड़ा मोटा हाँ ना जी कर करा कोई ना आ जा ऑफिस कोई गल नहीं बह जाएंगे मिल लाँगे है ना, ऐ जी गल बात कर जिदा छोटा केस लड़ना वह वकीलों ने तो जाने ही नहीं जी जी जिदी तुम ऐड देख के वो भी केस लाया होना वह वकील ने तो छोटे नाल तरीक तो जाने ही नहीं 100% उन्हें जोड़े मूहरे बंदे रखे होंगे है अपने उन्होंने भेज देना उन्होंने ही जाना गा, तो उन्होंने भाई कोई मैटर नहीं है छोटा केस तुम जितो कोई हारो छोटा बने ना बने उन्होंने भी अपने वर्गे बहुत बंदे जाते है ना, उन्होंने वाला मैटर जहा है नहीं कोई उन्होंने तो हरेक केस एको जी आना वास्ते छोटी जिंदगी का सवाल हों अपनी जिंदगी का सवाल हों ना अपने वास्ते केस बहुत जरूरी हों, क्योंकि जेडे वकीलों लवे आप केस लाने कुछ वकीलों का मैं परसनली पता गा उन्होंने लवे आप रीछो रीछ केस बहुत लाते बंद ने उन्होंने लवे इन्ना ज्यादा रस हो गया भी हूँ अपना जेडे बंदे उन्होंने पुराने केस लगे हुए ने मेरे वीर के वो कई भी जो तरीक कैंसल होंगी हैगी अपनी अपनी कोई भी कोर्ट की डेट कैंसल कर दिया तो कई बार कोर्ट का दुबारे कॉल कर लेंदा गा भी भाई आह तरीक असं थोड़ा दिने नवी तरीक तो भी आह तरीक न भी तुम आ जाओ वो मूहरों जवाब दे देंगे भी ना जी आह तरीक ना टाइम ही नहीं है
ਉਹ ਇੱਕ ਦੋ ਤਰੀਕਾਂ ਦੱਸਦੇ ਆ, ਚਲੋ ਆਹ ਨਹੀਂ ਤਾਂ ਆਹ ਤਰੀਕ ਨੂੰ ਆ ਜਾਇਓ। ਉਹ ਕਹਿੰਦੇ ਨਾ ਜੀ ਸਾਡੇ ਤਾਂ ਉਦਣੇ ਵੀ ਅਸੀਂ ਤਾਂ ਬੁੱਕਾਂਗੇ। ਉਹ ਇੱਕ ਦੋ ਤਰੀਕਾਂ ਇੱਦਾਂ ਕਰ ਜਦੋਂ ਕਹਿੰਦੇ ਆ ਫੋਨ 'ਤੇ, ਉਹ ਸਿੱਧੀ ਚੱਕ ਕੇ ਭਾਈ ਆਪਣੀ ਤਰੀਕ 3-4 ਸਾਲ ਗਾਹਾਂ ਮਾਰਦੇ ਆ, ਜਿਹੜਾ ਅੱਜ ਕੱਲ੍ਹ ਚੱਲ ਰਿਹਾ ਆਮ ਬਹੁਤ ਜ਼ਿਆਦਾ। ਅਤੇ ਇੱਕ ਬੰਦੇ ਦਾ ਕੇਸ ਜਿਨ੍ਹਾਂ ਨਾਲ ਆਪਣੇ ਵਾਸਤੇ ਤਾਂ ਉਹ ਦਿਨ ਬਹੁਤ ਜ਼ਰੂਰੀ ਹੁੰਦਾ ਹੈਗਾ ਨਾ, ਵੀ ਆਪਣਾ ਆਪਣਾ ਕੇਸ ਨਿਬੜੇ, ਆਪਾਂ ਪੱਕੇ ਹੋਈਏ, ਕੋਈ ਵੀ ਹੋਈਏ। ਪਰ ਉਹਨਾਂ ਲਵੇ ਜਿਹੜੇ ਵਕੀਲਾਂ ਲਵੇ ਆਪਾਂ ਭੱਜੇ ਫਿਰਦੇ, ਵੀ ਉਹਨਾਂ ਲਵੇ ਜਾ ਕੇ ਕੇਸ ਲਾਈਏ, ਇਹਨਾਂ ਦਾ ਨਾਂ ਵਾਲਾ ਗਾ, ਇਹਨਾਂ ਕਰਕੇ ਖਰੀ ਅਸੀਂ ਪਾਸ ਹੋ ਜਾਵਾਂਗੇ, ਇਹਨਾਂ ਨੇ ਸਾਡਾ ਕੇਸ ਪਾਸ ਕਰਾ ਦੇਣਾ। ਭਾਈ ਉਹਨਾਂ ਕਰਕੇ ਆਪਣੇ ਕੇਸ ਡਿਲੇਅ ਹੋਈ ਜਾਂਦੇ ਨੇ, ਆਪਣਾ ਲੇਟ ਪਈ ਜਾਂਦਾ ਹੈਗਾ ਕੰਮ, ਕਿਉਂਕਿ ਉਹਨਾਂ ਲਵੇ ਤਰੀਕ ਅਵੇਲੇਬਲ ਨਹੀਂ ਹੁੰਦੀ। ਜਦੋਂ ਕੋਰਟ 'ਚ ਉਹਨਾਂ ਨੂੰ ਫੋਨ ਆਉਂਦਾ ਵੀ ਆਹ ਤਰੀਕ ਨੂੰ, ਅਤੇ ਉਹਨਾਂ ਲਵੇ ਪਹਿਲੀ ਬੁੱਕ ਹੋਈਆਂ ਹੁੰਦੀਆਂ ਵੀ ਉਦਣੇ ਤਾਂ ਉਹਦੀ ਇੰਟਰਵਿਊ ਆ ਜਾਂ ਫਲਾਣੇ ਦੀ ਆ, ਧਮਕੇ ਦੀ ਆ, ਇੱਦਾਂ ਆਹ ਤਿਆਰੀ ਕਰਨੀ ਆ। ਅਤੇ ਉਹ ਬਸ ਬਾਈ ਆਪਣਾ ਕੋਰਟ ਵਾਲੇ ਨੂੰ ਕਹਿੰਦੇ ਵੀ ਸਾਨੂੰ ਕੋਈ ਗਾਹਾਂ ਦੀ ਤਰੀਕ ਦੇ ਦਿਉ, ਆਪਣੀ ਸਿੱਧੀ 2-3 ਸਾਲ ਦੀ ਤਰੀਕ ਗਾਹਾਂ ਮਾਰਦੇ ਆ ਬੰਦਿਆਂ ਦੀ। ਅਤੇ ਚਲੋ ਵੀ ਜਿਹੜੇ ਬੰਦੇ ਦੀ ਅੱਜ ਤਰੀਕ ਆ ਉਹਦਾ 3 ਸਾਲਾਂ ਦੀ ਤਰੀਕ ਵੱਗ ਗਈ, ਤੁਸੀਂ ਲਾ ਲਓ ਕੰਮ ਕਿੰਨਾ ਲੰਮਾ ਚੌੜਾ ਪੈ ਜਾਂਦਾ ਗਾ। ਜਿਹੜੇ ਮੇਰੇ ਵੀਰ ਨਵੇਂ ਨੇ ਉਹਨਾਂ ਵਾਸਤੇ ਆ ਸਪੈਸ਼ਲ ਇਹ ਵੀਡੀਓ, ਜਿਹੜੇ ਵੀਰ ਨੇ ਅਮੈਰੀਕਾ ਆ ਰਹੇ ਆ ਜਾਂ ਅਮੈਰੀਕਾ ਆਏ ਆ ਜਾਂ ਅਮੈਰੀਕਾ, ਹੈ ਨਾ, ਜਿਨ੍ਹਾਂ ਨੇ ਕੇਸ ਲਾਉਣਾ ਨਹੀਂ ਪਤਾ ਲੱਗਦਾ ਵੀ ਕੇਸ ਕਿਹਦੇ ਲਵੇ ਲਾਈਏ, ਇੱਦਾਂ ਬਾਈ ਰੀਸ ਨਾਲ ਆ ਜਿਹੜੇ ਵਕੀਲਾਂ ਦੇ ਨਾਂ ਨੇ, ਹੈ ਨਾ, ਜਿੱਦਾਂ ਇੱਦਾਂ ਨਾ ਦੇਖ ਕੇ ਲੱਜਰ ਲਾਇਓ ਕਿਸੇ ਲਵੇ ਵੀ ਆਹ ਵਕੀਲ ਦਾ ਨਾਂ ਵਾਲਾ ਗਾ, ਉਹਨਾਂ ਨੇ ਤੁਹਾਡੀ ਤਰੀਕ 'ਤੇ ਜਾਣਾ ਨਹੀਂ, ਨਵੇਂ ਬੰਦਿਆਂ ਨੇ ਤਰੀਕ 'ਤੇ ਜਾਣਾ ਜਿਹੜੇ ਉਹਨਾਂ ਦੇ ਮੂਹਰੇ ਕੰਮ ਕਰਦੇ ਆ ਬਸ। ਅਤੇ ਬਾਈ ਵਕੀਲ ਦੇ ਨਾਂ ਨੂੰ ਇੱਥੇ ਕੋਈ ਕੇਸ ਨਹੀਂ ਪਾਸ ਹੁੰਦਾ, ਵੀ ਆਹ ਵਕੀਲ ਦਾ ਨਾਂ ਗਾ, ਕੋਈ ਨਹੀਂ, ਉਹ ਤਾਂ ਹੈਗਾ ਉਹ ਆਪਣੇ ਜਿਹੜੇ ਆਪਾਂ ਕਿਰਾਏ ਹੋਣੇ ਸਬਮਿਟ ਪੇਪਰ ਵਰਕ ਉਹਦੇ ਸਿਰ 'ਤੇ ਹੋਣਾ ਗਾ ਪਾਸ। ਅਤੇ ਬਾਈ ਉਹਨਾਂ ਲਵੇ ਲਾਇਆ ਆਪਣਾ, ਉਹਨਾਂ ਦੇ ਸਿਰ 'ਤੇ ਕੋਈ ਨਹੀਂ ਆਪਣਾ ਕੇਸ ਕੂਸ ਜਿੱਤਣਾ, ਵਕੀਲਾਂ ਦੇ ਸਿਰ 'ਤੇ ਵੀ ਹਾਂ ਆਹ ਵਕੀਲ ਦੇ ਨਾਂ ਕਰਕੇ ਖਣੀ ਆਪਾਂ ਨੂੰ ਜੱਜ ਕੇਸ ਪਾਸ ਕਰ ਦੂਗਾ ਜਾਂ ਇੱਦਾਂ ਕਰ ਦੂਗਾ ਜਾਂ ਆਪਾਂ ਪੱਕੇ ਹੋ ਜਾਵਾਂਗੇ। ਬੇਨਤੀ ਸਾਰੇ ਵੀਰਾਂ ਨੂੰ ਇਹੀ ਆ ਵੀ ਬਾਈ ਆਪਣਾ ਕੇਸ ਕੋਈ ਦੇਖ ਕੇ ਵਕੀਲ ਲਾਓ, ਜਿਹੜਾ ਜਿਹਦੇ ਲਵੇ ਜ਼ਿਆਦਾ ਰਸ ਨਹੀਂ ਹੈਗਾ, ਜਿਹੜਾ ਜ਼ਿਆਦਾ ਬਿਜੀ ਨਹੀਂ ਹੈਗਾ, ਉੱਥੇ ਛੇਤੀ ਚਾਂਸ ਆ ਗਏ, ਕਿਉਂਕਿ ਉੱਥੇ ਜਦੋਂ ਤਰੀਕ ਭੁਗਤੂਗੀ, ਜਿਹੜਾ ਬੰਦਾ ਜ਼ਿਆਦਾ ਬਿਜੀ ਨਹੀਂ ਹੈਗਾ ਉਹ ਤੁਹਾਡੀ ਤਰੀਕ 'ਤੇ ਵਗ ਹੀ ਜਾਊਗਾ, ਉਹਨੂੰ ਜੇ ਕੋਈ ਮਾਂਗਰ ਮੂਹਰੋਂ ਤਰੀਕ ਵੀ ਦੇ ਦੇਣਗੇ ਉਹ ਤਾਂ ਵੀ ਹੈਂਡਲ ਕਰ ਹੀ ਲੈਣਾ ਉਹਨੇ, ਕਿਉਂਕਿ ਉਹਦੇ ਲਵੇ ਅਵੇਲੇਬਿਲਟੀ ਹੋ ਸਕਦੀ ਆ ਵੀ ਹਾਂ। ਹੁਣ ਜਿਹੜੇ ਵਕੀਲਾਂ ਲਵੇ ਜ਼ਿਆਦਾ ਰਸ ਹੋਇਆ ਪਿਆ ਗਾ ਉਹਨਾਂ ਦਾ ਤਾਂ, ਉਹਨਾਂ ਨੂੰ ਤਾਂ ਜੇ ਫੋਨ ਕਰਤਾ ਅੱਜ ਆ ਗਿਆ ਕੋਰਟ, ਫੋਨ ਕਰ ਦਿੰਦਾ ਕੋਰਟ 'ਚੋਂ, ਫੋਨ ਆ ਜਾਂਦਾ ਉਹ ਵੀ ਭਾਈ ਆਹ ਬੰਦੇ ਦੀ ਤਰੀਕ ਇੱਦਾਂ ਨਹੀਂ, ਇੱਦਾਂ ਮੇਰੇ ਨਾਲ ਖੁਦ ਨਾਲ ਹੋਇਆ ਹੋਇਆ, ਇੱਦਾਂ ਮੈਂ ਇੱਦਾਂ ਕਿਸੇ ਦੀ ਸੁਣੀ ਸੁਣਾਈ ਗੱਲ ਨਹੀਂ ਦੱਸਦਾ। ਵਕੀਲਾਂ ਨੇ ਮੂਹਰਲੇ ਬੰਦਿਆਂ ਨੇ ਜਵਾਬ ਦਿੱਤਾ, ਇਹ ਮੇਰੀ ਖੁਦ ਦੀ ਗੱਲ ਹੈਗੀ। ਅਤੇ ਹੁਣ ਚਲੋ ਪਰਮਾਤਮਾ ਦੀ ਕਿਰਪਾ ਨਾਲ ਸਾਰਾ ਕੁਝ ਠੀਕ ਆ, ਹੈ ਨਾ। ਮੈਨੂੰ ਇਹ ਆ ਵੀ ਆਪਣਾ ਦੱਸਾਂ ਜਿਹੜੀ ਮੇਰੇ ਨਾਲ ਹੋਇਆ ਸੀਗਾ, ਪਹਿਲਾਂ ਚਲੋ ਮੈਂ ਵੀਡੀਓ ਵਗੈਰਾ ਕਦੇ ਨਹੀਂ ਬਣਾਉਂਦਾ ਸੀ, ਹੁਣ ਮੈਂ ਬਣਾਉਣ ਲੱਗਾ, ਤਾਂ ਕਰਕੇ ਮੈਨੂੰ ਇਹ ਆ ਵੀ ਮੈਂ ਜਾਣਕਾਰੀ ਦੇਵਾਂ ਜਿੰਨੀ ਮੈਨੂੰ ਪਤਾ, ਹੈ ਨਾ। ਉਹਨਾਂ ਲਵੇ ਹੁੰਦਾ ਨਹੀਂ ਟਾਈਮ ਵੀ ਆਪਣਾ ਕੇਸ ਲੜ ਸਕਣ, ਆਪਾਂ ਰੀਛੋ ਰੀਛ ਕੇਸ ਲਾ ਦਿੰਦੇ ਹਾਂ ਵੀ ਉਹਦੇ ਲਵੇ ਲਾ ਦਈਏ ਜੀ, ਉਹਦਾ ਨਾਂ ਵਾਲਾ ਹੈਗਾ। ਅਤੇ ਭਾਈ ਉਹ ਵਕੀਲ ਨਹੀਂ ਜਾਂਦੇ ਤਰੀਕਾਂ ਦੇ, ਜਿਹਦੇ ਨਾਂ ਨੂੰ ਆਪਾਂ ਲਾਇਆ ਹੁੰਦਾ ਹੈਗਾ ਕੇਸ, ਵੀ ਉਹ ਵਕੀਲ ਲਵੇ ਲਾ ਦਈਏ, ਉਹਦੀ ਤਾਂ ਬੁੱਕ ਤਾਂ ਵਾਹਲੀ ਆ, ਉਹਦੇ ਤਾਂ ਵਾਹਲੇ ਲੋਕ ਕੇਸ ਲਾਉਂਦੇ ਆ, ਉਹ ਨਹੀਂ ਜਾਂਦੇ ਹੈਗੇ ਤਰੀਕਾਂ ਦੇ, ਗਾਹਾਂ ਰੱਖੇ ਹੋਏ ਹੈਗੇ, ਉਹ ਤਾਂ ਵਕੀਲ ਆਏ ਨਹੀਂ ਪਤਾ ਤੁਹਾਨੂੰ ਮਿਲਣ ਵੀ ਨਾ, ਉਦੋਂ ਬਾਅਦ ਮਾੜਾ ਮੋਟਾ ਇੱਕ ਅੱਧਾ ਮਿੰਟ ਗੱਲ ਕਰਨ ਤੁਹਾਡੇ ਨਾਲ ਜੇ ਤੁਸੀਂ ਕੁਛ ਵੀ ਗੱਲ ਪੁੱਛੋਗੇ ਬਾਅਦ 'ਚ ਉਹਨਾਂ ਨੂੰ। ਉਹਨਾਂ ਨੇ ਤਾਂ ਇਹੀ ਕਹਿਣਾ ਵੀ ਹਾਂ ਜੀ ਕੋਈ ਗੱਲ ਨਹੀਂ, ਤੁਹਾਡੀ ਤਿਆਰੀ ਬਹੁਤ ਵਧੀਆ, ਕੋਈ ਗੱਲ ਨਹੀਂ, ਤੁਹਾਡਾ ਹੋ ਜਾਣਾ ਕੰਮ, ਬਸ ਇੰਨੀ ਗੱਲ ਕਹਿਣੀ ਉਹਨਾਂ ਨੇ। ਆਪਣੀ ਜ਼ਿੰਦਗੀ ਹੁੰਦੀ ਆ ਬਾਈ ਉਹ, ਆਪਣੀ ਉਹ ਇੱਕ ਤਰੀਕ ਆਪਣੀ ਜ਼ਿੰਦਗੀ ਹੁੰਦੀ ਹੈਗੀ, ਹੈ ਨਾ। ਆਪਾਂ ਨੂੰ ਕਿੰਨੀਆਂ ਆਸਾਂ ਹੁੰਦੀਆਂ ਨੇ ਉਹ ਤਰੀਕ 'ਤੇ, ਪਰ ਉਹ ਤਾਂ ਮੂਹਰੋਂ ਬੰਦੇ ਇੱਦਾਂ ਕਹਿ ਦਿੰਦੇ ਆ ਵੀ ਕੋਈ ਗੱਲ ਨਹੀਂ, ਕਿਉਂਕਿ ਉਹਨਾਂ ਲਵੇ ਬਹੁਤ ਕੇਸ ਆਈ ਜਾਂਦੇ ਆ, ਵਕੀਲਾਂ ਦੇ ਤਾਂ ਬਹੁਤ ਕੇਸ ਆਈ ਜਾਂਦੇ ਆ, ਰੀਸੋ ਰੀਸ ਕੰਮ ਚੱਲੀ ਜਾਂਦਾ, ਬਹੁਤ ਜ਼ਿਆਦਾ ਚੱਲੀ ਜਾਂਦਾ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਇੱਕ ਅੱਧੇ ਦਾ ਕੇਸ ਫੇਲ ਹੁੰਦਾ ਉਹ ਹੁੰਦਾ, ਕਿਉਂਕਿ ਜੇ ਤਾਂ ਬੰਦਾ ਉਨੇ ਕੁ ਕੇਸ ਫੜੇ ਵੀ ਭਾਈ ਆਪਣੇ ਲਵੇ ਇੰਨਾ ਕੰਮ ਆਗਾ ਇੰਨਾ, ਫਿਰ ਤਾਂ ਮੰਨੀ ਹੈ ਨਾ ਗੱਲ, ਪਰ ਆਪ ਤਾਂ ਤਰੀਕ 'ਤੇ ਜਾਂਦੇ ਨਹੀਂ, ਆਪਾਂ ਉੱਥੇ ਕਹੀ ਜਾਂਦੇ ਨੇ ਹਾਂ ਜੀ ਅਸੀਂ ਤੁਸੀਂ ਸਾਡੇ ਲਵੇ ਆਓ, ਅਸੀਂ ਤੁਹਾਡੇ ਅਸੀਂ ਐਂ ਕਰ ਦਾਂਗੇ, ਅਸੀਂ ਕੋਰਟ ਨੂੰ ਐਂ ਕਰ ਦਾਂਗੇ, ਅਸੀਂ ਰਿਕੁਐਸਟਾਂ ਪਾ ਦਾਂਗੇ, ਅਸੀਂ ਇੱਦਾਂ ਕਰ ਦਾਂਗੇ, ਕੰਮ ਤੁਹਾਡਾ ਬਣ ਜੂਗਾ, ਹੱਲ ਕਰਾ ਦਾਂਗੇ। ਕੋਈ ਹੱਲ ਨਹੀਂ ਕਰਾ ਸਕਦਾ ਵਕੀਲ,
ਭਾਈ ਬੇਨਤੀ ਇਹੀ ਆ ਜਿਹੜਾ ਵੀ ਵੀਰੇ ਵੀਡੀਓ ਦੇਖੂਗਾ ਵੀ ਬਾਈ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਹਾਡਾ ਭੈਣ ਭਾਈ ਕੋਈ ਅਮੈਰੀਕਾ 'ਚ ਹੈਗਾ ਗਾ ਜਾਂ ਨਵਾਂ ਗਾ ਇੱਥੇ ਆਇਆ ਜਾਂ ਆ ਰਿਹਾ ਕਿਸੇ ਵੀ ਤਰੀਕੇ, ਹੈ ਨਾ, ਕਿਉਂਕਿ ਵਕੀਲ ਦੀ ਲੋੜ ਹਰੇਕ ਨੂੰ ਪੈਣੀ ਆ, ਕੋਈ ਕਿਹੜੇ ਮਰਜ਼ੀ ਤਰੀਕੇ ਆਉਂਦਾ ਇੱਥੇ ਜਿਹੜਾ ਬੰਦਾ ਰਹਿੰਦਾ ਗਾ। ਅਤੇ ਇੰਨੀ ਕੁ ਜਾਣਕਾਰੀ ਸੀ ਬਾਈ ਵੀ ਕੋਈ ਇੱਦਾਂ ਰੀਸੋ ਰੀਸ ਨਾ ਯਾਰ, ਵਕੀਲ ਕਰੋ ਕੋਈ ਉਹ ਦੇਖੋ ਜਿਹਦੇ ਲਵੇ ਜ਼ਿਆਦਾ ਬਿਜੀ ਨਾ ਹੋਵੇ ਕੰਮ, ਉਹ ਵਕੀਲ ਕਰੋ। ਹਾਂਜੀ ਇੰਨੀ ਕੁ ਜਾਣਕਾਰੀ ਸੀ। ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਅਤੇ ਆਪਣੇ ਜਾਣਕਾਰ ਵੀਰਾਂ ਤੱਕ ਜ਼ਰੂਰ ਪਹੁੰਚਾਓ, ਹੈ ਨਾ, ਵੀਡੀਓ, ਤਾਂ ਕਿ ਜਿਹੜੇ ਵੀਰ ਨਵੇਂ ਜਿਨ੍ਹਾਂ ਨੇ ਫਾਈਲ ਲਾਉਣੀ ਹੈਗੀ ਜਾਂ ਕੇਸ ਲਾਉਣਾ ਹੈਗਾ ਅਤੇ ਉਹ ਇਹ ਚੀਜ਼ ਧਿਆਨ 'ਚ ਰੱਖਣ ਵੀ ਜਿਹਦੇ ਲਵੇ ਅਸੀਂ ਕੇਸ ਲਾਉਣ ਜਾ ਰਹੇ ਹਾਂ ਕਿ ਉਹ ਸਾਡਾ ਕੇਸ ਲੜੂਗਾ ਬੰਦਾ, ਜਾਂ ਮੂਹਰੇ ਉਹਨਾਂ ਨੇ ਬੰਦੇ ਰੱਖੇ ਹੋਏ ਆਗੇ ਅਤੇ ਸਾਡੀ ਟੇਕ ਕੇਅਰ ਕਿੰਨੀ ਕੁ ਕਰਨਗੇ। ਜੇ ਜ਼ਿਆਦਾ ਬਿਜੀ ਆ ਤਾਂ ਕੀ ਉਹਨਾਂ ਨਾਲ ਇੱਦਾਂ ਤਾਂ ਨਹੀਂ ਹੋਊਗਾ ਵੀ ਉਹਨਾਂ ਦੇ ਵਕੀਲ ਲਵੇ, ਕਿਤੇ ਟਾਈਮ ਹੀ ਨਾ ਹੋਵੇ, ਹੈ ਨਾ, ਕਿਉਂਕਿ ਕੇਸ ਬਹੁਤ ਲੰਮੇ ਲਮਕ ਜਾਂਦੇ ਆ। ਇੱਦਾਂ ਇੰਨੀ ਕੁ ਬੇਨਤੀ ਸੀ ਮੇਰੀ, ਜੇ ਕਿਸੇ ਵੀਰ ਦਾ ਭੈਣ ਭਰਾ ਦਾ ਭਲਾ ਹੋ ਜੇ, ਹੈ ਨਾ, ਅਤੇ ਬੇਨਤੀ ਹੈ ਨਵੇਂ ਵੀਰਾਂ ਨੂੰ, ਜੋ ਵੀ ਨਵਾਂ ਵੀਰ ਆਪਣਾ ਹੋਇਆ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਜਿਹੜੇ ਪੁਰਾਣੇ ਵੀਰ ਵੀ ਦੇਖਣਗੇ ਆਪਣੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਕਿਸੇ ਵੀਰ ਦਾ ਭਲਾ ਹੋ ਸਕੇ। ਇੰਨੀ ਕੁ ਬੇਨਤੀ ਹੈ ਜੀ, ਕਿਉਂਕਿ ਇਹੋ ਜਿਹੀ ਜਾਣਕਾਰੀ ਇੱਥੇ ਪਤਾ ਨਹੀਂ ਲੱਗਦੀ, ਨਵੇਂ ਬੰਦਿਆਂ ਨੂੰ ਤਾਂ ਜਮੀ ਨਹੀਂ ਪਤਾ ਲੱਗਦੀ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਕੇਸ ਕਿਹਦੇ ਲਵੇ ਜਾ ਕੇ ਲਾਈਏ, ਕਿਹੜੇ ਵਕੀਲ ਵਧੀਆ ਗਏ, ਕਿਹੜੇ ਵਕੀਲ ਲਵੇ ਲਾਈਏ ਜਾ ਕੇ ਫਾਈਲ ਆਪਣੀ। ਉਹ ਬਸ ਰੀਛੋ ਰੀਸ ਜਿਨ੍ਹਾਂ ਦਾ ਨਾਂ ਜਾਂ ਚੱਲਦਾ ਹੈਗਾ ਜਾਂ ਸੋਸ਼ਲ ਮੀਡੀਆ 'ਤੇ ਐਕਟਿਵ ਜੇ ਜ਼ਿਆਦਾ ਨੇ ਉਹ ਉਹਨਾਂ ਲਵੇ ਫਸ ਜਾਂਦਾ ਅਗਲਾ ਜਾ ਕੇ। ਚਲੋ ਵੀ ਅਗਲੇ ਦਾ ਕੇਸ ਲੰਮਾ ਪੈ ਜਾਂਦਾ ਹੈਗਾ ਕਿਉਂਕਿ ਉਹਨਾਂ ਲਵੇ ਇੰਨਾ ਟਾਈਮ ਹੁੰਦਾ ਨਹੀਂ ਅਤੇ ਉਹ ਬਸ ਅਸੀਂ ਖਿੱਚੋ ਤਾਂ ਜੀ ਉਲਝੇ ਜਾਂਦਾ ਕੰਮ ਸ਼ੌਂਕ ਨਹੀਂ ਅਗਲੇ ਦਾ। ਇੰਨੀ ਕੁ ਜਾਣਕਾਰੀ ਸੀ, ਧੰਨਵਾਦ ਜੀ, ਪਰਮਾਤਮਾ ਮਿਹਰ ਰੱਖੇ ਸਭ 'ਤੇ।